ਕਿਹੜੇ ਟਾਈਮ ਘਰੇ ਆਉਂਦੇ ਨੇ ਉਹ ਰਾਤ ਨੂੰ ਸਵੇਰੇ ਸ਼ਾਮ ਕਦੋਂ ਆਉਂਦੇ ਨੇ ਫਿਰ ਉਹਨੂੰ ਕਿਹਾ ਮੈਂ ਮਿਲਣਾ ਉਹਨੇ ਬੰਦੇ ਬਹੁਤ ਮਿਲਣੇ ਆ ਰਹੇ ਉਰੇ ਵੀ ਉਹਨੂੰ ਕਿਹਾ ਕਹੀਏ ਉਹ ਕਹਿੰਦਾ ਵੀ ਮੈਂ ਨੀਚੋ ਜੀ 'ਚ ਹੋ ਗਏ ਨਾ ਵੀ ਉਹਨੂੰ ਇੱਕ ਦਿਨ ਬੰਧੂਗਾ ਮਿਲਣ ਵਾਲਿਆਂ ਨੂੰ ਕਿਸੇ ਨੇ ਫੋਟੋ ਕਰਾਉਣੀ ਹੈ ਜਵਾਕ ਬਹੁਤ ਭੱਜੇ ਫਿਰਦੇ ਹਾਂ ਵੀ ਮੈਂ ਮਹੀਨੇ ਮੈਂ ਇੱਕ ਦਿਨ ਬੰਧੂਗਾ ਹਜੇ ਮੈਂ ਬਿਜ਼ੀ ਹਾਂ ਹਾਂ ਛੁੱਟਗਾ ਛੱਡਗਾ ਕੰਮ ਨਹੀਂ ਕਿੱਥੇ ਕਰਦਾ ਰਹਿੰਦਾ ਕਿ ਕਾਕਾ ਜੀ ਆਟੋ ਚਲਾਉਂਦੇ ਨੇ ਇੱਕ ਡਰਾਈਵਰ ਨੇ ਇਹ ਕੀ ਸੱਚਾਈ ਆ ਆਟੋ ਕਾਹਨੂੰ ਚਲਾਉਂਦਾ ਇਹ ਤਾਂ ਸ਼ੁਰੂ ਤੋਂ ਲੈ ਕੇ ਪੜ੍ਹਾਈ 'ਚ ਹੈ ਅੱਛਾ ਜੀ ਮੈਂ ਪਹਿਲਾਂ ਪੜ੍ਹਾਈ ਕਰੀ ਹੈ ਫਿਰ ਆਪਣਾ ਡਿਪਲੋਮਾ ਕਰਿਆ ਬਿੰਦਾ ਬਹਾਦਰ 'ਚ ਹਾਂਜੀ ਫਿਰ ਡਿਗਰੀ ਕਰੀ ਹੈ ਇੱਥੇ ਕੈਨੇਡੀਅਨ 'ਚ ਕਾਕਾ ਜਦੋਂ ਗਾਣੇ ਗਾਉਂਦਾ ਸੀ ਉੱਚੀ ਉੱਚੀ ਗਾਣੇ ਗਾਉਂਦਾ ਹੋਵੇਗਾ ਤੁਹਾਨੂੰ ਕਿੱਦਾਂ ਲੱਗਦਾ ਸੀਗਾ ਤੁਸੀਂ ਕਹਿੰਦੇ ਹੋਏਗੀ ਆਹ ਕੀ ਕਰੀ ਜਾਂਦਾ ਉਹਦੇ ਬਾਰੇ ਦੱਸੋ ਹਟਾਇਆ ਵੀ ਕਈ ਗੱਲਾਂ ਵੀ ਤੂੰ ਤੇਰਾ ਪੜ੍ਹਾਈ ਕਿਧਰਲਾ ਕਰਾਂ ਮੈਂ ਹੋਊਗਾ ਨਕਸ਼ੇ ਵਾਲਾ ਕੰਮ ਵੀ ਤੂੰ ਕਿਉਂ ਆਹ ਕਰਦਾ ਕੰਮ ਹੁਣ ਸਾਨੂੰ ਇਹ ਯਕੀਨ ਹੀ ਨਹੀਂ ਤਾ ਅਦਾ ਹੁਣ ਪਤਾ ਲੱਗਿਆ ਜਾ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਕੰਪਨੀ ਵਾਲੇ ਆਉਣ ਲੱਗੇ ਹੈ ਅਤੇ ਹੋਰ ਬਾਹਰ ਦੂਰ ਦੂਰ 'ਤੇ ਬੰਦੇ ਆਉਂਦੇ ਪੁੱਛਦੇ ਮਿਲਣਾ ਫੋਟੋ ਕਰਾਉਣੀ ਫੋਟੋ ਨੂੰ ਬਹੁਤ ਆਉਂਦੇ ਆ ਕੁਝ ਦਿਨਾਂ ਤੋਂ ਇੱਕ ਅਜਿਹਾ ਨਾਮ ਜੋ ਹੋ ਰਿਹਾ ਬਹੁਤ ਜ਼ਿਆਦਾ ਵਾਇਰਲ ਅਤੇ ਉਹਨਾਂ ਦਾ ਇੱਕ ਅਜਿਹਾ ਸੌਂਗ ਜੋ ਅੱਜ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਅਤੇ ਉਸਨੇ ਪੂਰੀ ਪੰਜਾਬ ਦੀ ਇੰਡਸਟਰੀ ਹਿਲਾ ਕੇ ਰੱਖ ਦਿੱਤੀ ਤੁਹਾਨੂੰ ਨਾਮ ਦੱਸ ਦਈਏ ਕਾਕਾ ਅੱਜ ਅਸੀਂ ਉਹਨਾਂ ਦੇ ਘਰ ਪਹੁੰਚ ਚੁੱਕੇ ਹਾਂ ਕਾਕੇ ਦੇ ਫਾਦਰ ਸਾਹਿਬ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਦੱਸਾਂਗੇ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਕਾਕੇ ਦਾ ਸੁਭਾਅ ਕਿੱਦਾਂ ਦਾ ਜੋ ਵੀ ਹੈ ਸਭ ਕੁਝ ਅੱਜ ਤੁਹਾਨੂੰ ਇਸ ਇੰਟਰਵਿਊ ਦੇ ਵਿੱਚ ਦੇਖਣ ਨੂੰ ਮਿਲੇਗਾ ਚਲੋ ਹੁਣ ਮਿਲਦੇ ਹਾਂ ਆਪਾਂ ਉਹਨਾਂ ਦੇ ਪਿਤਾ ਜੀ ਨੂੰ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਾਕਾ ਜੀ ਦਾ ਸੁਭਾਅ ਕਿੱਦਾਂ ਦਾ ਬਹੁਤ ਵਧੀਆ ਸੁਭਾਅ ਜੀ ਅੱਛਾ ਜੀ ਹਰੇਕ ਨਾਲ ਮਿਲਣ ਵਾਲਾ ਅੱਛਾ ਜੀ ਹਾਂ ਮਤਲਬ ਇਹ ਨਹੀਂ ਹੈ ਵੀ ਕਿਸੇ ਨੇ ਵੱਟ ਕਰੂਗਾ ਨਾਰਾਜ਼ ਨਾ ਖੇਡਦੇ ਹੀ ਫਿਰ ਜਾਣਾ ਸ਼ੁਰੂ ਤੋਂ ਲੈ ਕੇ ਛੋਟੇ ਥੋੜੇ ਤੱਕ ਅੱਛਾ ਜੀ ਦਸ ਦਸ ਨਿਆਣੇ ਨਾਲ ਵੀਹ ਨਿਆਣੇ ਨਾਲ ਬਲਸੂਏ ਦੇ ਹੋਰ ਪਿੰਡਾਂ ਦੇ ਕਈ ਪਿੰਡਾਂ ਦੇ ਅੱਛਾ ਜੀ ਜੋ ਜੋ ਬੜਾ ਹੋ ਗਿਆ ਮਤਲਬ ਰੌਣਕੀ ਜਿਹਾ ਬੰਦਾ ਠੀਕ ਹੈ ਜੀ ਅਤੇ ਮੈਨੂੰ ਇੱਕ ਗੱਲ ਦੱਸੋ ਅੱਜ ਕਾਕਾ ਜੀ ਦਾ ਗਾਣਾ ਚੱਲ ਰਿਹਾ ਕਹਿ ਲੈਣ ਦੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਸਭ ਤੋਂ ਉੱਪਰ ਚੱਲ ਰਿਹਾ ਅੱਜ ਵੱਡੀ ਵੱਡੀ ਕੰਪਨੀਆਂ ਅੱਜ ਔਫਰ ਕਰ ਰਹੀਆਂ ਹੋਣਗੀਆਂ ਉਹਦੇ ਬਾਰੇ ਵੀ ਤੁਹਾਨੂੰ ਪੁੱਛਾਂਗੇ ਪਹਿਲਾਂ ਇਹ ਦੱਸੋ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਕਾਕਾ ਜੀ ਦਾ ਗਾਣਾ ਚੱਲ ਰਿਹਾ ਲੋਕ ਘਰ ਆ ਰਹੇ ਨੇ ਤੁਹਾਡੇ ਕੰਪਨੀਆਂ ਵਾਲੇ ਵੀ ਆਏ ਹੋਣਗੇ ਠੀਕ ਹੈ ਅਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸਾਨੂੰ ਤਾਂ ਅਜੀਬ ਜਿਹਾ ਹੀ ਲੱਗਦਾ ਕਿ ਅਸੀਂ ਤਾਂ ਹੁਣ ਕੋਰਸ ਹੋਰ ਕਰਾਇਆ ਉਹਦਾ ਅੱਛਾ ਜੀ ਇਹ ਚੱਲ ਪਿਆ ਇੱਧਰ ਗਾਉਣੇ ਵਾਲੀ ਸਾਈਡ ਨੂੰ ਅੱਛਾ ਜੀ ਕਹਿੰਦਾ ਉਹਦੇ ਬਾਅਦ ਉਹ ਨਕਸ਼ਾ ਲੱਗਿਆ ਤਾਂ ਕਰਨ ਚਲੋ ਇਹ ਤਾਂ ਸਾਨੂੰ ਪਤਾ ਹੀ ਨਹੀਂ ਤਾ ਵੀ ਇੱਧਰ ਨੂੰ ਜਾਊਗਾ ਇਹ ਅੱਛਾ ਜੀ ਨਾ ਲੋਕਡਾਊਨ ਦਾ ਹੋਣਾ ਤਾਂ ਬਹੁਤ ਇਕੱਲਾ ਹੀ ਉੱਪਰ ਚਬਾਰੇ 'ਚ ਬੈਠ ਕੇ ਆਪਣਾ ਗਾਉਣੇ ਗੁਣੇ ਜਿਹੇ ਬਣਾਈ ਗਿਆ ਸਾਨੂੰ ਨਹੀਂ ਤਾਂ ਪਤਾ ਵੀ ਕਿਆ ਕਰਦਾ ਇਹ ਅੱਛਾ ਜੀ ਇੰਨਾ ਕੁ ਪਤਾ ਲੱਗਦਾ ਜਾ ਰਿਹਾ ਹਰਮੋਨੀ ਜੇ ਲੈਂਦਾ ਅੱਛਾ ਜੀ ਹਾਂ ਵੀ ਚੱਲਦਾ ਤਾਂ ਮਾੜਾ ਜਿਹਾ ਪਤਾ ਲੱਗਿਆ ਨਾ ਐਂ ਨਹੀਂ ਤਾਂ ਪਤਾ ਵੀ ਆਪ ਤਿਆਰ ਕਰਦਾ ਗਾਉਣੇ ਜਾਂ ਆਪ ਗਾਊਗਾ ਐਂ ਦੱਸੋ ਕਾਕਾ ਜੀ ਨੇ ਗਾਣੇ ਜਿਹੜੇ ਸਟਾਰਟ ਕੀਤੇ ਕਦੋਂ ਤੋਂ ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਬਸ ਸਾਲ ਕੁ ਹੋ ਗਿਆ ਹੁਣ ਇੱਕ ਸਾਲ ਹੋ ਗਿਆ ਜਦ ਦਾ ਹੈ ਲੋਕਡਾਊਨ ਹੈ ਅੱਛਾ ਜੀ ਹਾਂ ਲੋਕਡਾਊਨ ਤੋਂ ਬਾਅਦ ਉਹ ਕੰਪਨੀ ਨੇ ਬੰਦ ਕਰਤੇ ਕੰਮ ਹਾਂਜੀ ਇਹ ਕੁਛ ਘੁੰਮਦਾ ਰਿਹਾ ਮਹੀਨਾ ਖੰਡ ਉੱਧਰ ਉੱਧਰ ਵੀ ਮੈਨੂੰ ਕੰਮ ਮਿਲੇ ਕਿਤੇ ਅੱਛਾ ਜੀ ਜਾਂ ਨਾ ਮਿਲਿਆ ਕੰਮ ਫਿਰ ਆਪਣਾ ਹਰਮੋਨੀ 'ਚ ਰੱਖ ਲਿਆ ਕਿ ਉੱਪਰ ਰੱਖ ਲਿਆ ਕੋਠੀ ਪਰ ਚਬਾਰੀ 'ਚ ਅੱਛਾ ਜੀ ਹਾਂ ਨਾਲ ਸਾਨੂੰ ਇਹਨਾਂ ਨਹੀਂ ਤਾਂ ਵੀ ਇਹ ਆਪ ਬਣਾਊਗਾ ਆਪ ਗਾਊਗਾ ਨਾ ਓਕੇ ਮੈਂ ਤਾਂ ਵੀ ਵਿਹਲੇ ਕਰਕੇ ਚੱਲ ਆਪਣਾ ਜੀ ਲਾਉਂਦਾ ਹਰਮੋਨੀ ਨਾਲ ਬਸ ਹੁਣ ਜਦੋਂ ਕੰਪਨੀ ਵਾਲੇ ਆਉਂਦਾ ਕਦੇ ਕਿਸੇ ਦਾ ਫੋਨ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਠੀਕ ਹੈ ਜੀ ਹਾਂ ਫਿਰ ਹੁੰਦਾ ਸਾਨੂੰ ਸਾਨੂੰ ਤਾਂ ਮੈਂ ਪਹਿਲਾਂ ਯਕੀਨ 'ਚ ਨਹੀਂ ਤਾ ਅੱਛਾ ਜੀ ਨਾ ਬਹੁਤ ਸਾਰੀਆਂ ਅਫਵਾਹ ਉੱਡ ਰਹੀਆਂ ਨੇ ਸੋਸ਼ਲ ਮੀਡੀਆ 'ਤੇ ਕਿ ਕਾਕਾ ਜੀ ਆਟੋ ਚਲਾਉਂਦੇ ਨੇ ਇੱਕ ਡਰਾਈਵਰ ਨੇ ਇਹ ਕੀ ਸੱਚਾਈ ਆ ਦੱਸੋ ਜਨਤਾ ਨੂੰ ਲੋਕ ਕਹਿ ਰਹੇ ਨੇ ਕਾਕਾ ਆਟੋ ਡਰਾਈਵਰ ਆ ਆਟੋ ਚਲਾਉਂਦਾ ਜੋ ਵੀ ਹੈ ਜੋ ਵੀ ਅਸਲ ਸੱਚਾਈ ਆ ਅੱਜ ਤੁਸੀਂ ਸੱਚਾਈ ਦੱਸੋ ਕਿ ਕਾਕਾ ਆਟੋ ਚਲਾਉਂਦਾ ਜਾਂ ਨਹੀਂ ਨਾ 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 ਆਟੋ ਕਾਹਨੂੰ ਚਲਾਉਂਦਾ ਇਹ ਤਾਂ ਸ਼ੁਰੂ ਤੋਂ ਲੈ ਕੇ ਪੜ੍ਹਾਈ 'ਚ ਹੈ ਅੱਛਾ ਜੀ ਮੈਂ ਪਹਿਲਾਂ ਪੜ੍ਹਾਈ ਕਰੀ ਹੈ ਫਿਰ ਆਪਣਾ ਡਿਪਲੋਮਾ ਕਰਿਆ ਬਿੰਦਾ ਬਹਾਦਰ 'ਚ ਹਾਂਜੀ ਫਿਰ ਡਿਗਰੀ ਕਰੀ ਹੈ ਇੱਥੇ ਕੈਨੇਡੀਅਨ 'ਚ ਠੀਕ ਹੈ ਨਾ ਉਹ ਤੋਂ ਬਾਅਦ 'ਚ ਫਿਰ ਇਹ ਨਕਸ਼ੇ ਵਾਲੇ 'ਚ ਲੱਗਿਆ ਠੀਕ ਹੈ ਜੀ ਸਰਕਾਰੀ ਨੌਕਰੀ ਨਹੀਂ ਮਿਲੀ ਚਲੋ ਉਸ ਮਿੰਟ 'ਚ ਹੀ 60 GB ਆ ਗਈ ਇਹਦੇ ਹਾਂ ਮੈਂ ਤਾਂ ਮਕੈਨੀਕਲ ਕਰਾਇਆ ਸੀ ਇਹਨੂੰ ਅਤੇ ਉਹ ਤੋਂ ਬਾਅਦ ਨਕਸ਼ੇ ਵਾਲੇ 'ਚ ਲੱਗਿਆ ਵਾ ਇੱਥੇ ਫਤਿਹਗੜ੍ਹ ਲੱਗਿਆ ਰਿਹਾ ਪਹਿਲਾਂ ਤਾਂ ਮੋਹਾਲੀ ਲੱਗਿਆ ਰਿਹਾ ਖਾਸ ਦੇਰ ਸਾਲ ਡੇਢ ਸਾਲ ਅੱਜ ਅੱਜ ਤੋਂ ਫਿਰ ਲੋਕਡਾਊਨ ਜਿਹਾ ਹੋ ਗਿਆ ਉਹ ਬੰਦ ਕਰਤੀ ਕੰਪਨੀ ਉਹਨੇ ਘੁੰਮਦਾ ਰਿਹਾ ਅੱਜ ਵਾਲੇ ਕੰਮ ਨੂੰ ਵੀ ਮੈਨੂੰ ਮਿਲੇ ਕੰਮ ਕਿਧਰੇ ਹਾਂਜੀ ਘਰ 'ਤੇ ਔਖਾ ਹੋ ਗਿਆ ਤਾਂ ਮੈਂ ਵੀ ਘਰਾਂ ਬਹਿ ਗਿਆ ਠੀਕ ਹੈ ਜੀ
ਮੈਂ ਨਾ ਕਿਤੇ ਕੰਮ ਲਿਆ ਆਪਣਾ ਹਾਰਮੋਨੀ ਲਿਆਇਆ ਖਬਰ ਨਹੀਂ ਕਿੱਥੋਂ ਲਿਆ ਉੱਪਰ ਬਹਿ ਗਿਆ ਚਵਰ 'ਚ ਲੈ ਕੇ ਬਸ ਚਾਹ ਚੂਹ ਨੂੰ ਵੀ ਬਾਜੇ ਮਾਰਦੇ ਵੀ ਆ ਜਦ ਉਤਰਿਆ ਉੱਪਰ ਹੀ ਬੈਠਾ ਰਿਹਾ ਆਪਣਾ ਚਵਰੀ 'ਚ ਇਹ ਸਾਨੂੰ ਨਹੀਂ ਤਾਂ ਕੀ ਵੀ ਗਾਉਣੇ ਬਣਾ ਰਿਹਾ ਸਾਨੂੰ ਇਹ ਨਹੀਂ ਤਾਂ ਸਾਨੂੰ ਤਾਂ ਐਂ ਤਾਂ ਵੀ ਆਪਣਾ ਮਨ ਪੂਰਾ ਕਰ ਰਿਹਾ ਮਤਲਬ ਇਹ ਵਿਹਲਾ ਬੈਠਾ ਕਿਆ ਕਰੇਗਾ ਕਾਕਾ ਜਦੋਂ ਗਾਣੇ ਗਾਉਂਦਾ ਸੀ ਉੱਚੀ ਉੱਚੀ ਗਾਣੇ ਗਾਉਂਦਾ ਹੋਵੇਗਾ ਤੁਹਾਨੂੰ ਕਿੱਦਾਂ ਲੱਗਦਾ ਸੀਗਾ ਤੁਸੀਂ ਕਹਿੰਦੇ ਹੋਏ ਕਿ ਆਹ ਕੀ ਕਰੀ ਜਾਂਦਾ ਉਹਦੇ ਬਾਰੇ ਦੱਸੋ ਹਟਾਇਆ ਵੀ ਕਈ ਗੱਲਾਂ ਵੀ ਤੂੰ ਤੇਰਾ ਪੜ੍ਹਾਈ ਕਿਤਲਾ ਕਰਾਮ ਹੋਊਗਾ ਨਕਸ਼ੇ ਦਾ ਕੰਮ ਵੀ ਤੂੰ ਕਿਉਂ ਆਹ ਕਰਦਾ ਕੰਮ ਹੁਣ ਸਾਨੂੰ ਇਹ ਯਕੀਨ ਹੀ ਨਹੀਂ ਤਾ ਅਦਾ ਹੁਣ ਪਤਾ ਲੱਗਿਆ ਜਾ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਕੰਪਨੀ ਵਾਲੇ ਆਉਣ ਲੱਗੇ ਹੈਂ ਅਤੇ ਹੋਰ ਬਾਹਰ ਦੂਰ ਦੂਰ 'ਤੇ ਬੰਦੇ ਆਉਂਦੇ ਪੁੱਛਦੇ ਮਿਲਣਾ ਫੋਟੋ ਕਰਾਉਣੀ ਆ ਫੋਟੋ ਨੂੰ ਬਹੁਤ ਆਉਂਦੇ ਆ ਜਿਹੜਾ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਐਡੀ ਦੂਰ 'ਤੇ ਬੰਦੇ ਆਏ ਦੇਖ ਲਓ ਰਾਏਕੋਟ ਤੋਂ ਖੰਨੇ ਤੋਂ ਬੱਸੀ ਤੋਂ ਅਨੰਦ ਪਕਲੋੜ ਬਹੁਤ ਦੂਰ ਦੂਰ ਤੋਂ ਮਤਲਬ ਆਉਂਦੇ ਆ ਬੰਦੇ ਮੇਰੇ ਪਟਿਆਲੇ ਤੋਂ ਬਹੁਤ ਗੱਲਾਂ ਵਾਲੀ ਕਈ ਲੋਕ ਕਹਿ ਰਹੇ ਨੇ ਕਾਕੇ ਨੇ ਪੜ੍ਹਾਈ ਬਹੁਤ ਘੱਟ ਕੀਤੀ ਆ ਪੰਜ ਪਾਸ ਆ ਠੀਕ ਹੈ ਇਹ ਤੁਸੀਂ ਦੱਸੋ ਜਨਤਾ ਨੂੰ ਕਿ ਉਹਨਾਂ ਨੇ ਕਿੰਨੀ ਪੜ੍ਹਾਈ ਕੀਤੀ ਆ ਕੀ ਕੁਆਲੀਫਿਕੇਸ਼ਨ ਉਹਨਾਂ ਦੀ ਦੱਸੋ ਇਹ ਛੋਟੇ ਹੁੰਦਾ ਤਾਂ ਨਾ ਇਹ ਹਾਂਜੀ ਇਹ ਸਾਨੂੰ ਕਹਿੰਦੀ ਮਾਂ ਲੜਾਈ ਕਰਦੀ ਵੀ ਤੂੰ ਨਿਆਣਿਆਂ ਨਾਲ ਛਾਲਾ ਮਾਰਦਾ ਫਿਰੀ ਜਾਣਾ ਕਿਤਾਬ ਨੂੰ ਮੱਥ ਨਹੀਂ ਲਿਆਉਂਦਾ ਦੂਆ ਬੜਾ ਮੁੰਡਾ ਪੜ੍ਹਦਾ ਤਾਂ ਬੈਠ ਕੇ ਠੀਕ ਹੈ ਬਾ ਕਹਿੰਦਾ ਮੈਨੂੰ ਖੇਲੀ ਜਾਣ ਦੇ ਤੂੰ ਉਹ ਦੇਖੀ ਆਪਣੇ ਮੇਰੇ ਨੰਬਰ ਜਿਹੜੇ ਹੁੰਦੇ ਆ ਕਿਆ ਕਹਿੰਦੇ ਉਹਨਾਂ ਨੂੰ ਪਰਸੈਂਟ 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 ਦੇਖੀ ਤੂੰ ਮੇਰੇ ਠੀਕ ਹੈ ਜੀ ਬਾਕੀ ਕਹਿੰਦਾ ਮੈਨੂੰ ਛਾਲਾ ਮਾਰੀ ਖੇਲੀ ਜਾਣ ਦੇ ਬਸ ਠੀਕ ਹੈ ਜੀ ਨਿਆਣਿਆਂ 'ਚ ਪਰਸੈਂਟ ਫਿਰ 80% 78% ਇਸ ਤਰ੍ਹਾਂ 85% ਇੱਕ ਨਾ ਹੁੰਦੇ ਸੀ ਉਹ ਸਮਕਾ ਕਹਿੰਦੀ ਜੀ ਸਦਾਈਆਂ ਤੈਨੂੰ ਇੰਨੇ ਦੇ ਦਿੰਦੇ ਬੋਰਡ ਵਾਲੇ ਪੜ੍ਹਦਾ ਤਾਂ ਹੈ ਨਹੀਂ ਤੂੰ ਬਸ ਜਦੇ ਜੋ ਕੁਛ ਕਰਨਾ ਬਸ ਸਪੀਡ 'ਤੇ ਕਰ ਦੇਣਾ ਸਕੂਲ ਵਾਲਾ ਕੰਮ ਅਤੇ ਨਿਆਣਿਆਂ ਨਾਲੋਂ ਇੱਥੇ ਖੇਲਣ ਖੁੱਲਣ 'ਤੇ ਇਹਨੂੰ ਹਟਿਆ ਨਹੀਂ ਹੈ ਅਤੇ ਦੂਆ ਮੁੰਡਾ ਪੂਰਾ ਪੜ੍ਹਦਾ ਉਹ ਵੀ ਜਿਹੜਾ ਨੌਕਰੀ ਕਰਦਾ ਉੱਥੇ ਤਾਂ ਉਹਦੇ 'ਚ ਫਤਿਹਗੜ੍ਹ ਹੈ ਡੀ ਸੀ ਦਫ਼ਤਰ ਜਗ੍ਹਾ ਠੀਕ ਹੈ ਜੀ ਉਹਨੂੰ ਕਰਾਈਏ ਐਗਰੀਕਲਚਰ ਲੁਧਿਆਣਾ ਹਾਂ ਲੁਧਿਆਣਾ ਯੂਨੀਵਰਸਿਟੀ ਕੋਰਸ ਕਰਿਆ ਉਹਨੇ ਤੁਸੀਂ ਕਾਕੇ ਦਾ ਕਲੀਅਰ ਕਰੋ ਵੀ ਕਾਕੇ ਨੇ ਕਿੰਨੀਆਂ ਕਲਾਸਾਂ ਪੂਰੀਆਂ ਕੀਤੀਆਂ ਨੇ ਉਹ ਕਲੀਅਰ ਕਰ ਦਿਓ ਦਸਵੀਂ ਕਰਕੇ ਇਹਨੇ ਫਿਰ ਇੱਥੇ 3 ਸਾਲ ਡਿਪਲੋਮਾ ਬਾਬਾ ਬੰਦਾ ਬਹਾਦਰ 'ਚ ਫਿਰ 3 ਸਾਲ ਮੇਰੇ ਖਿਆਲ 'ਚ ਇੱਥੇ ਲਏ ਆ ਕੰਟੀਨੈਂਟਲ 'ਚ ਇਹ ਤਾਂ ਨਹੀਂ ਹੈ ਦਲ ਮਦਰ ਬਰੂਬਰ ਨੂੰ ਕੈਨੇਡੀਅਨ ਉਹ 'ਚੋਂ ਡਿਗਰੀ ਕਰੀ ਇਹਨੇ ਡਿਗਰੀ ਤੋਂ ਬਾਅਦ ਫਿਰ ਨਕਸ਼ਿਆਂ 'ਚ ਲੱਗ ਗਿਆ ਆਹ ਜ਼ਰੂਰ ਮਾੜਾ ਮੋਟਾ ਗੁਣਗੁਣਾ ਕਹਿੰਦਾ ਕਰੀ ਜਾਂਦਾ ਤਾਂ ਪਹਿਲਾਂ ਇਹ ਜੇ ਇਹਨੂੰ ਜਾਣਾ ਮਾੜਾ ਮੋਟਾ ਗਾਉਂਦਾ ਜਾ ਇਹਨੂੰ ਸਾਨੂੰ ਐਂ ਯਕੀਨ ਨਹੀਂ ਤਾਂ ਪੂਰਾ ਵੀ ਇਹ ਗਾਉਣ 'ਚ ਨਿਕਲੂਗਾ ਜਦ ਲਾਕਡਾਊਨ ਹੋਇਆ ਨਾ ਕੰਮ ਬੰਦ ਹੋ ਗਿਆ ਫਿਰ ਇਹ ਆਪਣਾ ਹਾਰਮੋਨੀ ਲਿਆ ਕਿਧਰ ਦੇ ਕੰਮ ਨਹੀਂ ਕਿੱਥੋਂ ਲਿਆ ਪਰ ਚਬਾਰੇ 'ਚ ਰੱਖ ਲਿਆ ਘਰੋਂ ਪੈਸੇ ਲਏ ਸੀ ਹਾਰਮੋਨੀ ਵਾਸਤੇ ਨਹੀਂ ਇਹਨੂੰ ਤਨਖਾਹ ਮਿਲਦੀ ਸੀ ਨਾ ਨਕਸ਼ਲੇ 'ਚੋਂ ਹੁਣ ਜੇ ਪਹਿਲਾਂ ਰੀਲ ਵੀ ਖਰਚਾ ਕਰਿਆ ਉਹਦਾ ਨਹੀਂ ਸਾਨੂੰ ਪਤਾ ਕਿੱਥੋਂ ਕਰਿਆ ਕਿਤੇ ਹੁਣ ਲੋਕਾਂ 'ਤੇ ਪਤਾ ਲੱਗਦਾ ਵੀ 60,000 ਹੋ ਲਿਆ ਕੋਈ ਕਿੰਨੇ ਕਹਿ ਦਿੰਦਾ ਕੋਈ ਅਸੀਂ ਸਾਨੂੰ ਮਤਲਬ ਪੱਕਾ ਯਕੀਨ ਨਹੀਂ ਵੀ ਕਿੰਨੇ ਖਰਚ ਹੋਏ ਉਹਦੇ ਅੱਛਾ ਲੋਕਾਂ 'ਤੇ ਮੁੰਡਿਆਂ 'ਤੇ ਹੀ ਪਤਾ ਲੱਗਦਾ ਹੈ ਜਦੋਂ ਗੱਲਾਂ ਕਰਦੇ ਹਾਂ ਵੀ ਕੁਛ ਨਾ ਕੁਛ ਕੰਪਨੀ ਨੂੰ ਦੇਣੇ 'ਤੇ ਸਾਨੂੰ ਕੋਈ ਪਤਾ ਨਹੀਂ ਹਾਂ ਅਤੇ ਮੈਨੂੰ ਤਾਂ ਹੁਣ ਜਾਂ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਕੰਪਨੀ ਵਾਲੇ ਲਾਉਣ ਲੱਗੇ ਮੈਂ ਤਾਂ 2-3 ਗੱਲਾਂ ਸੁਣਿਆ ਮੋਬਾਈਲ 'ਚ ਬਸ ਹਾਂ ਕਿੱਦਾਂ ਲੱਗਦਾ ਜਦੋਂ ਰਿਸ਼ਤੇਦਾਰ ਕਹਿੰਦੇ ਹੋਣੇ ਵੀ ਅੱਜ ਕਾਕਾ ਇੰਨਾ ਚੱਲ ਰਿਹਾ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਮੈਂ ਠੀਕ ਹੀ ਲੱਗਦਾ ਹਾਂ ਜੀ ਰਿਸ਼ਤੇਦਾਰ ਤਾਂ ਫੋਨ ਕਰਦੇ ਆ ਨਾ ਉਹ ਬਹੁਤ ਮਹਾਂ ਯਾਰ ਕੁਛ ਵੀ ਨਹੀਂ ਉਹ ਤਾਂ ਮਹਾਂ ਚੱਲ ਗਾਉਣਾ ਜੀ ਗਾਇਕ ਨਾ ਨਾ ਕਹਿੰਦਾ ਬਹੁਤ ਚੜ੍ਹ ਗਿਆ ਹਾਂ ਕਦੇ ਮੇਰੇ ਮਾਮੇ ਦਾ ਮੁੰਡਾ ਇਹਦੀ ਮਾਸੀ ਵਾਲੇ ਮੁੰਡੇ ਇੱਕ ਨਾ ਫੋਨ ਕਰਦੇ ਹੋਰ ਰਿਸ਼ਤੇਦਾਰ ਬਹੁਤ ਕਰਦੇ ਕੋਈ ਬਾਹਰ ਤੋਂ ਹੀ ਫੋਨ ਆਇਆ ਕੈਨੇਡਾ ਵਗੈਰਾ ਤੋਂ ਕੈਨੇਡਾ ਤੋਂ ਨਹੀਂ ਆਇਆ ਮੈਨੂੰ ਠੀਕ ਹੈ ਹਾਂਜੀ ਬਾਪੂ ਇੱਕ ਗੱਲ ਹੋਰ ਦੱਸੋ ਕਾਕਾ ਜੀ ਹੁਣ ਕਿਹੜੇ ਟਾਈਮ ਘਰ ਆਉਂਦੇ ਨੇ ਕਿਉਂਕਿ ਅੱਜ ਤਾਂ ਉਹਨਾਂ ਦਾ ਸ਼ਡਿਊਲ ਬਿਜ਼ੀ ਆ ਸ਼ੂਟਿੰਗ ਵਗੈਰਾ ਹੁੰਦੀ ਰਹਿੰਦੀ ਆ ਉਹਨਾਂ ਦੀ ਕਿਹੜੇ ਟਾਈਮ ਘਰ ਆਉਂਦੇ ਨੇ ਉਹ ਰਾਤ ਨੂੰ ਸਵੇਰੇ ਸ਼ਾਮ ਕਦੋਂ ਆਉਂਦੇ ਨੇ ਉਹ ਵੀ ਠੀਕ ਹੈ ਨਹੀਂ ਜੀ ਹੁਣ ਰਾਤ 10:30 ਹੋ ਗਏ ਜਦ ਆਇਆ ਉਹ ਅੱਛਾ ਜੀ ਅਤੇ ਅਸੀਂ ਪੁੱਛਿਆ ਵੀ ਹੈ ਵੀ ਕੋਈ ਲੱਗਦਾ ਸ਼ੂਟਿੰਗ ਹੋ ਰਹੀ ਤੀ ਇੱਕ ਨਾ ਇੱਕ ਦਿਨ ਪਹਿਲਾਂ ਆਇਆ ਦਿਨ 'ਚ ਆਉਣ ਸਾਰ 2 ਕੱਪੜੇ ਆਪਣੇ ਜਿਹੜੇ ਬੈਗ 'ਚੋਂ ਕੱਢੇ ਆ ਰੱਖ ਤੇ ਜਿਹੜੇ ਧੋਤੇ ਵੇ ਤੇ ਉਹ ਬੈਗ 'ਚ ਪਾ ਲਏ ਚਾਹ ਨੂੰ ਕਿਹਾ ਕਹਿੰਦਾ ਨਹੀਂ ਮੈਨੂੰ ਬੰਦੇ ਡੀਕ ਰਹੇ ਆ ਚਾਹ ਵੀ ਨਹੀਂ ਪੀਤੀ ਹੈ ਫਿਰ ਉਹਨੂੰ ਕਿਹਾ ਮਹਾਂ ਮਿਲਣਾ ਉਹਨੇ ਬੰਦੇ ਬਹੁਤ ਮਿਲਣੇ ਆ ਰਹੇ ਉਰੇ ਵੀ ਉਹਨੂੰ ਕਿਹਾ ਕਹੀਏ ਉਹ ਕਹਿੰਦਾ ਵੀ ਮੈਂ ਨੀਚੋ ਨੀਚੇ ਹੋ ਗਏ ਨਾ ਵੀ ਉਹਨੂੰ ਇੱਕ ਦਿਨ ਬੰਧੂਗਾ ਮਿਲਣ ਵਾਲਿਆਂ ਨੂੰ ਕਿਸੇ ਨੇ ਫੋਟੋ ਕਰਾਉਣੀ ਆ ਜਵਾਕ ਬਹੁਤ ਭੱਜੇ ਫਿਰਦੇ ਆ ਵੀ ਮੈਂ ਮਹੀਨੇ ਮੈਂ ਇੱਕ ਦਿਨ ਬੰਧੂਗਾ ਹਜੇ ਮੈਂ ਬਿਜ਼ੀ ਹਾਂ ਹਾਂ ਛੂਟਗਾ ਛੱਡਗਾ ਕੰਮ ਨਹੀਂ ਕਿੱਥੇ ਕਰਦਾ ਰਹਿੰਦਾ ਮੈਂ ਤਾਂ ਦੇਖਿਆ ਨਹੀਂ ਜਾ ਕੇ ਕਦੇ ਉੱਥੇ
ਤੁਹਾਨੂੰ ਇੱਕ ਗੱਲ ਕਲੀਅਰ ਕਰ ਦਈਏ, ਕਾਕਾ ਜੀ ਨੇ ਆਪਣੇ ਘਰਦਿਆਂ ਨੂੰ ਕਿਹਾ ਜਿਹੜੇ ਯਾਰ ਦੋਸਤ ਜਾਂ ਫੈਨ ਫੋਲੋਇੰਗ ਜੋ ਵੀ ਆ ਰਹੇ ਨੂੰ ਮਿਲਣ ਵਾਸਤੇ ਹਜੇ ਨਾ ਆਉਣ, ਕਾਕਾ ਆਪਣੀ ਆਈ ਡੀ ਦੇ ਉੱਤੇ ਠੀਕ ਆ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਪਾਉਣਗੇ ਕਿ ਮੈਂ ਇਸ ਦਿਨ ਘਰ ਹਾਂ, ਤੁਸੀਂ ਉਹਨਾਂ ਨੂੰ ਮਿਲਣ ਲਈ ਆ ਸਕਦੇ ਹੋ, ਠੀਕ ਹੈ? ਪੱਕਾ ਦਿਨ ਬੰਨਾਂਗੇ, ਤੁਸੀਂ ਬਾਪੂ ਜੀ ਦਾ ਮੂੰਹ ਆਪ ਸੁਣ ਲਓ ਕੀ ਕਿਹਾ ਜੀ। ਉਹ ਕਹਿੰਦਾ ਮਹੀਨੇ 'ਚ ਇੱਕ ਦਿਨ ਪੱਕਾ ਬੰਨੂਗਾ ਮਿਲਣ ਵਾਲੇ ਵਾਸਤੇ, ਕਿਸੇ ਨੇ ਫੋਟੋ ਕਰਾਉਣੀ ਹੈ, ਕਿਸੇ ਨੇ ਪੈਸੇ ਮਿਲਣਾ, ਕਿਸ ਤਰ੍ਹਾਂ ਵੀ ਮਿਲਣਾ, ਵੀ ਮੈਂ ਇੱਕ ਦਿਨ ਬੰਨ ਦੂੰਗਾ, ਹਜੇ ਉਲਝਿਆ ਪਿਆ ਮੈਂ, ਬਿਜ਼ੀ ਹਾਂ ਛੁੱਟੀਆਂ ਛੱਡੀਆਂ 'ਚ। ਹਾਂ, ਅਤੇ ਦੱਸੋ ਬਾਪੂ ਜੀ, ਕਾਕਾ ਜੀ ਕਿੰਨੇ ਭਾਈ ਭੈਣ ਭਰਾ ਨੇ? ਦੋਵੇਂ ਭਾਈਆਂ ਇਹ। ਕਾਕਾ ਜੀ ਬਹੁਤ ਜ਼ਿਆਦਾ ਹੋ ਚੁੱਕੇ ਨੇ ਵਾਇਰਲ, ਠੀਕ ਹੈ, ਸਟਾਰ ਬਣ ਚੁੱਕੇ ਨੇ ਅੱਜ ਦੀ ਡੇਟ ਦੇ ਵਿੱਚ, ਅਤੇ ਉਹਨਾਂ ਦਾ ਕੋਈ ਰਿਸ਼ਤਾ ਵੀ ਆਇਆ, ਰਿਸ਼ਤੇ ਬਾਰੇ ਕੀ ਖਿਆਲ ਨੇ ਹੁਣ ਕਾਕਾ ਜੀ ਦੇ? ਹੁਣ ਤਾਂ ਗੱਲ ਨਹੀਂ ਹੋ ਰਹੀ, ਉਹ ਤੋਂ ਪਹਿਲਾਂ ਨਾ 5-4 ਮਹੀਨੇ ਪਹਿਲਾਂ ਰਿਸ਼ਤੇਦਾਰ ਦੇ ਫੋਨ ਵੀ ਆ ਕੇ ਆਏ ਆ, ਆਪ ਵੀ ਆਏ ਆ। ਉਹ ਇਹਨੂੰ ਕਿਹਾ, ਕਹਿੰਦਾ ਮੈਨੂੰ ਰਿਸ਼ਤੇ ਬਾਰੇ ਹਜੇ ਗੱਲ ਹੀ ਨਾ ਕਰੋ। ਅੱਛਾ ਜੀ। ਮੈਂ ਜੋ ਗੱਲ ਕੁਛ ਆਪਣਾ ਠੀਕ ਨਹੀਂ ਲੱਗਦਾ, ਜੋ ਗੱਲ ਨੋ ਵੀ ਨਾ ਲਓ, ਮੈਂ ਆਪੇ ਕਹਿ ਦੂੰਗਾ, ਕਹਿੰਦਾ ਨਹੀਂ ਕਰਨਾ ਹੋਊਗਾ। ਅੱਛਾ, ਹਾਂ। ਕਹਿੰਦੇ ਤੁਸੀਂ ਨਹੀਂ ਉਹਨਾਂ ਨੂੰ ਕਿਹਾ ਕਾਕਾ ਜੀ ਨੂੰ ਵੀ ਹੁਣ ਵਿਆਹ ਕਰਾ ਲਾ, ਉਮਰ ਹੋ ਗਈ? ਇਹ ਮੇਰੇ ਨਾਲੋਂ ਵੱਧ ਦੀ ਮਾਂ ਕਹਿੰਦੀ ਹੈ। ਅੱਛਾ ਜੀ। ਮੈਂ ਤਾਂ ਹਜੇ ਕਹਿੰਦਾ ਵੀ ਉਹਦੀ ਮਰਜ਼ੀ ਚੱਲਣ ਦਿਓ, ਇਹ ਕਹੀ ਜਾਂਦੀ ਹੈ ਵੀ ਇੰਨੇ ਹੁਣ ਮੋੜਨੇ ਪੈਣੇ, ਕਿਆ ਕਹੀਏ ਅਗਲੇ ਨੂੰ, ਰਿਸ਼ਤੇਦਾਰਾਂ ਨੂੰ ਕਿਆ ਕਹੀਏ। ਕਹਿੰਦਾ ਮੇਰੇ ਪਾ ਫਟਾ ਦੇ ਕਰੋ ਫੋਨ, ਵਜਾ ਕੇ ਆਉਂਦਾ ਹੈ। ਤੁਸੀਂ ਕੀ ਕੰਮ ਕਰਦੇ ਹੋ? ਮੈਂ ਰਾਜ ਮਿਸਤਰੀ। ਹਾਂ, ਜਦੋਂ ਹੁਣ ਮੈਂ ਡਾਊਨ ਜਾਊਗਾ ਤਾਂ ਖੜਿਆ ਕੰਮ, ਛੋਟਾ ਮੋਟਾ ਹੁਣੀ ਫੋਨ ਆ ਕੇ ਹਟਿਆ, ਇਹੋ ਜਿਹੇ ਕੰਮ ਕਰੀ ਜਾਂਦੇ ਛੋਟੇ ਮੋਟੇ। ਠੀਕ ਹੈ ਜੀ। ਜਿਵੇਂ ਪਹਿਲਾਂ 5-5 ਜਗ੍ਹਾ ਠੇਕੇ ਚੱਲਦੇ, ਮੇਰੀ 4-4 ਜਗ੍ਹਾ ਠੇਕੇ ਚੱਲਦੇ ਸੀ। ਅੱਛਾ ਜੀ। ਉਹ ਨਹੀਂ, ਹੁਣ ਤਾਂ ਮੈਂ ਛੋਟਾ ਜਿਹਾ ਹੌਲਾ ਦਾ ਕੰਮ ਫੜ ਲੈਂਦਾ, ਜਿਹੜੇ ਮੇਰੇ ਕਰਨ ਦਾ ਹੋਵੇ, ਤਕਲੀਫ ਰਹਿੰਦੀ ਹੈ ਨਾ। ਠੀਕ ਹੈ। ਪਿੰਡ 'ਚ ਕੀ ਕਾਰਨ ਕੀ ਹੋਇਆ ਸੀਗਾ? ਪਤਾ ਨਹੀਂ, ਹੁਣ ਪੈਰਾਂ ਨੇ ਸੱਟਾਂ ਸੁੱਟਾਂ ਲੱਗੀਆਂ ਮੇਰੇ, ਹੁਣ ਆਉਣਗੀਆਂ ਮੂਰੇ ਕਿਹੜਾ ਖੂਹ ਚੀਟਾਂ ਗਿਰੀਆਂ ਨੇ ਮੇਰੇ ਪਰ ਖਾਸੀਆਂ। ਅੱਛਾ ਜੀ। ਜਦੋਂ 50-50 ਫੁੱਟ ਖੂਹੀਆਂ ਹੁੰਦੀਆਂ, ਹੁਣ ਤਾਂ ਦੂਏ ਚੱਲ ਗਏ ਨਾ। ਹੁਣ ਮੇਰੀ ਤਾਂ ਨਹੀਂ ਹੀਟ ਨੂੰ ਤੀ, ਮਾਈਟਾਂ ਗਿਰੀਆਂ ਵੀ ਆ, ਮੈਨੂੰ ਤਾਂ ਲੱਗਦਾ ਵੀ ਉਹੀ ਹੈ, ਸ਼ਾਇਦ ਲਟਕੀ ਜਾਂਦੀ ਆ। ਅੱਛਾ ਜੀ। ਚਲੋ ਐਂ ਦੱਸੋ ਜੀ, ਕਾਕਾ ਜੀ ਨੂੰ ਮਿਲਣ ਵਾਸਤੇ ਦਿਨ ਦੇ ਵਿੱਚ ਕਿੰਨੇ ਕੁ ਲੋਕ ਆ ਜਾਂਦੇ ਨੇ ਤੁਹਾਡੇ? ਬਹੁਤ ਆ ਦਿਨਾਂ ਜੀ, ਕੋਈ 15 ਆ ਗਏ, ਕਿਤੇ 20 ਆ ਗਏ। ਅੱਛਾ ਜੀ। ਹਾਂ, ਇਸ ਤਰ੍ਹਾਂ ਬਹੁਤ ਹੁੰਦੇ ਆ, ਰਾਹ 'ਚ ਬਹੁਤ ਮਿਲਦੇ, ਘੇਰਦੇ ਆ। ਅੱਛਾ, ਰਾਹ ਦੇ ਵਿੱਚ? ਹਾਂ, ਜਿਵੇਂ ਹੁਣ 5-7 ਮਿੰਟ 'ਚ ਬਸੰਤ ਬਰੀ ਜਾਂਦਾ, ਹੁਣ 10 ਮਿੰਟ ਲੱਗਦੇ ਆ, ਹਰੇਕ ਹੀ ਰੋਕ ਲੈਂਦਾ, ਹਰੇਕ ਹੀ ਰੋਕ ਲੈਂਦਾ। ਇੱਥੇ ਬਸੂਏ ਜਾਂਦਾ, ਉੱਥੇ ਮੇਰਾ ਘੰਟਾ 1/2 ਘੰਟਾ ਲੱਗ ਜਾਂਦਾ। ਇੱਕ ਨੇ ਰੋਕ ਲਿਆ, ਉਹਨੂੰ ਦੱਸਿਆ ਮਾੜਾ ਮੋਟਾ, ਫਿਰ ਦੂਏ ਨੇ ਰੋਕ ਲਿਆ, ਫਿਰ 30 ਨੇ ਰੋਕ ਲਿਆ। ਪਤਲਾ ਅਸੀਂ ਰਸਤੇ ਦੇ ਆ ਰਹੇ ਸੀਗੇ, ਰਸਤੇ ਦੇ ਵਿੱਚ ਕਿਸੇ ਨੂੰ ਪੁੱਛਿਆ, ਠੀਕ ਹੈ, ਉਹਨਾਂ ਨੇ ਦੱਸਤਾ, ਉਸ ਤੋਂ ਬਾਅਦ ਅਸੀਂ ਕਿਸੇ ਹੋਰ ਨੂੰ ਪੁੱਛਿਆ, ਉਹ ਬਾਈ ਉੱਥੋਂ ਬਾਈਕ ਲੈ ਕੇ ਸਾਨੂੰ ਦੁਬਾਰੇ ਦੱਸਣ ਆਇਆ ਕਾਕੇ ਦੇ ਬਾਰੇ। ਇੰਨੇ ਉਤਸ਼ਾਹ ਹੋਏ ਪਏ ਨੇ, ਕਾਕਾ ਜੀ ਨੇ ਤੁਹਾਡਾ ਪਿੰਡ ਇੰਨਾ ਮਸ਼ਹੂਰ ਕਰਤਾ, ਇੱਕ ਤਾਂ ਪਹਿਲਾਂ ਹੀ ਮਸ਼ਹੂਰ ਸੀ ਪ੍ਰੇਮ ਸਿੰਘ ਚੰਦੂ ਮਾਜਰਾ ਕਰਕੇ, MP ਕਰਕੇ, ਅਤੇ ਹੁਣ ਤੁਹਾਡਾ ਪਿੰਡ ਦੁਬਾਰੇ ਫਿਰ ਮਸ਼ਹੂਰ ਹੋ ਚੁੱਕਿਆ ਕਾਕੇ ਬਾਰੇ, ਉਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ? ਬਸ ਵਿਚਾਰ ਵਧੀਆ ਲੱਗ ਰਿਹਾ, ਜਦੋਂ ਨਾ ਜਾਣਾ ਹੈ ਫਿਰ ਲੁੱਕ ਛਿਪ ਕੇ ਜਾਂਦਾ, ਨਹੀਂ ਘੇਰਦੇ ਉਹਨੂੰ ਲੋਕ, ਕਿ ਉੱਧਰ ਫੋਨ ਆਉਂਦੇ ਨਾ ਦੇ ਕੰਪਨੀਆਂ ਦੇ ਕਦੇ ਕਿਸੇ ਦੇ, ਫਿਰ ਉਹ ਮੂੰਹ ਮਾਰਦਾ ਬੰਨ ਕੇ ਆਪਣਾ ਮੋਟਰਸਾਈਕਲ 'ਤੇ ਬਹਿ ਕੇ ਭੱਜ ਲੈਂਦਾ। ਠੀਕ ਹੈ ਜੀ। ਹੁਣ ਮੋਟਰਸਾਈਕਲ ਵੀ ਰੱਖਦੇ ਆ, ਹੁਣ ਉਹ ਦੂਆ ਮੁੰਡਾ ਹੈ ਉਹਦੀ ਗੱਡੀ 'ਚ ਜਾਂਦਾ। ਅੱਛਾ ਜੀ। ਹਾਂ, ਗੱਡੀ ਜਾਣ ਲੱਗ ਗਏ ਹੁਣ? ਹਾਂ, ਗੱਡੀ ਜਾਂਦਾ ਹੁਣ, ਲੁੱਕ ਲੁੱਕ ਕੇ ਜਾਣਾ ਪੈਂਦਾ ਕਿਉਂਕਿ ਲੋਕ ਘੇਰ ਲੈਂਦੇ ਹੁਣ ਰਸਤੇ, ਕਹਿੰਦਾ ਪਛਾਣ ਲੈਂਦੇ ਹਾਂ, ਜਾਣਦੇ ਵਿੱਚ ਘੇਰ ਲੈਂਦੇ ਹਾਂ, ਫਿਰ ਉਹ ਜਿੱਥੇ ਟਾਈਮ ਪਰ ਜਾਣਾ ਜਾਏ ਨਹੀਂ ਜਾਂਦਾ। ਠੀਕ ਹੈ। ਕਿਸੇ ਨੇ 5 ਮਿੰਟ ਲਵਾ ਤੇ, ਕਿਸੇ ਨੇ 10 ਲਵਾ ਤੇ, ਉਹ ਕਹਿੰਦਾ ਮੈਂ ਤਾਂ ਬਹੁਤ ਦੁਖੀ ਹੋ ਗਿਆ ਵੀ ਗਾਹਾਂ ਮੈਨੂੰ ਪਹੁੰਚਣਾ ਹੀ ਨਹੀਂ ਦਿੰਦੇ ਜਾਣਾ ਹੈ, ਹੈਂ 20 ਘੰਟਾ ਮੇਰੇ ਰਾਹ 'ਚ ਲਵਾ ਦਿੰਦੇ ਹਾਂ, ਮੂੰਹ ਲੁਕਾਉਣ ਲੱਗਿਆ ਵੀ ਐਂ ਲੋਈ ਜੀ ਮਾਰ ਕੇ, ਉਹ ਫਿਰ ਪਛਾਣ ਲੱਗੇ ਵੀ ਉਹੀ ਹੈ, ਤਾਂ ਮੂਹਰੇ ਹੋ ਜਾਣੇ ਲੋਕ। ਅਸੀਂ ਪੁੱਛਿਆ ਸੀਗਾ ਵੀ ਕਾਕਾ ਜੀ ਦਾ ਸੁਭਾਅ ਕਿੱਦਾਂ ਦਾ, ਹਰ ਇੱਕ ਬੰਦੇ ਨੇ ਇੱਕ ਗੱਲ ਕਹੀ ਆ, ਕਾਕਾ ਜੀ ਬਹੁਤ ਵਧੀਆ ਸੁਭਾਅ ਆ, ਤੁਸੀਂ ਦੱਸੋ ਕਿੱਦਾਂ ਦਾ ਉਹਦਾ ਘਰ ਦੇ ਵਿੱਚ ਕਿੱਦਾਂ ਰਹਿੰਦੇ ਨੇ? ਘਰ 'ਚ ਵੀ, ਸਕੂਲ 'ਚ ਵੀ, ਕਾਲਜ ਵਿੱਚ ਵੀ, ਕਦੇ ਇੱਕ ਵੀ ਉਲਾਂਭਾ ਨਹੀਂ ਆਇਆ ਵੀ ਇਹਨੇ ਝਗੜਾ ਕਰਿਆ, ਕੋਈ ਲੜਾਈ ਕਰੀ, ਕਦੇ ਨਸ਼ਾ ਖਾ ਲਿਆ ਨਾ। ਅੱਛਾ। ਅਤੇ ਹੁਣ ਦੇਖਦੇ ਹਾਂ ਅਸੀਂ ਮੁੰਡਿਆਂ ਨੂੰ, ਹੋਰ ਨੂੰ ਬਹੁਤ ਨੂੰ, ਬੁਲਟ ਪਰ ਐਂ ਲੰਘੇ, ਦੁੱਖ ਦੁੱਖ ਕਰਦੇ, ਇਹਦੇ ਨੂੰ ਲੰਘ ਗਏ ਨਾ, ਇਹਨਾਂ 'ਚ ਦੋਵਾਂ 'ਚ ਨਹੀਂ ਹੈ। ਕਾਕੇ ਨੇ ਤਾਂ ਤੁਹਾਨੂੰ ਕੋਈ ਕਰਕੇ ਦਿਖਾਇਆ ਜੀ? ਹਾਂ ਹਾਂ। ਹੋਰਾਂ ਮੁੰਡਿਆਂ ਵਾਂਗ ਨਹੀਂ, ਕੋਈ ਇੱਧਰ ਨੂੰ ਗਿਆ, ਕੋਈ ਇੱਧਰ ਨੂੰ ਗਿਆ, ਟਾਈਮ ਪਾਸ ਕੀਤਾ, ਉਹਨੇ ਅੱਜ ਮਿਸਾਲ ਪੈਦਾ ਕਰਤੀ ਇਸ ਪਿੰਡ ਦੇ ਵਿੱਚੋਂ। ਠੀਕ ਹੈ। ਇਸ ਪਿੰਡ ਦੇ ਵਿੱਚ ਹੋਰ ਵੀ ਮੁੰਡੇ ਨੇ ਜਿਹੜੇ ਕੁਝ ਗਾਣੇ ਗੁਣੇ ਗਾਉਂਦੇ ਨੇ? ਨਹੀਂ, ਇੱਕੋ ਨਹੀਂ ਹੈ। ਅੱਛਾ ਜੀ। ਨਾ, ਸਾਨੂੰ ਇੱਕ ਯਾਰ ਦੋਸਤ ਮਿਲਿਆ ਸੀਗਾ ਕਾਕੇ ਦਾ, ਉਹ ਕਹਿੰਦਾ ਮੈਂ ਵੀ ਗਾਣਾ ਗਾਣਾ ਲਿਖਦਾ ਅਤੇ ਮੇਰਾ ਵੀ ਗਾਣਾ ਆਉਣ ਜਾ ਰਿਹਾ। ਹੋਣਾ ਕੋਈ, ਸਾਨੂੰ ਪਤਾ ਨਹੀਂ ਫਿਰ। ਹਾਂ, ਐਂ ਤਾਂ ਇਹਦੇ ਨਾਲ ਫਿਰੀ ਜਿੰਨੇ ਖਬਰ, ਉਹ ਵੀ ਲਾਉਂਦੇ ਹੋਣ ਹੇਕ ਹੋਊਗਾ, ਜਿਹੜੇ ਨਾਲ ਫਿਰਦੇ ਨਾ ਮੁੰਡੇ, ਸ਼ਾਇਦ ਉਹ ਵੀ ਮਾੜਾ ਮੋਟਾ ਕਰਦੇ ਨੇ, ਪਰ ਸਾਨੂੰ ਨਹੀਂ ਪਤਾ, ਮੈਂ ਕਿਹੜਾ ਵਿੱਚ ਪੈਣਾ ਉਹਨਾਂ ਦੇ, ਸਾਨੂੰ ਤਾਂ ਹੁਣ ਉਹ ਸਕਿੰਟਾਂ ਨਾਲ ਮਿਲਦਾ ਬਸ। ਠੀਕ ਹੈ ਜੀ। ਪਹਿਲਾਂ ਤਾਂ ਮੇਰੇ ਕੋਲ ਰਹਿਣ ਤਾਂ, ਅਤੇ ਗੱਲਾਂ ਮਤਲਬ ਵੀ ਹੁੰਦੀਆਂ, ਪੈਂਦੇ ਵੀ ਤੇ ਇਕੱਠੇ ਹੀ, ਹੱਸਦੇ ਵੀ ਤੇ, TV ਦੇਖੀ ਜਾਂਦੇ ਬਹੁਤ ਬਹੁਤ ਦੇਰ, ਹੁਣ ਤਾਂ ਬਸ ਜਦ ਤੇ ਹੱਥ ਰੀਲ ਆਈ ਆ, ਜਦ ਤੇ ਤਾਂ ਘਰਾਂ ਪੈਰੇ ਨਹੀਂ ਲੱਗ ਰਿਹਾ, ਆਉਂਦਾ ਕੱਪੜੇ ਰੱਖਣੇ ਆ, ਦੂਏ ਚੱਕਣੇ, ਬਸ ਜਦ ਹੀ ਭੱਜ ਗਿਆ, ਆਹ ਕੁਛ ਆ ਜਾਂਦਾ।
ਮੈਨੂੰ ਇਹ ਨਹੀਂ ਪਤਾ, ਮੈਨੂੰ ਤਾਂ ਇਸੀ ਦਾ ਪਤਾ ਇੱਕ ਦਾ ਹੀ। ਅੱਛਾ ਇੱਕ ਦਾ ਹੀ ਪਤਾ ਤੁਹਾਨੂੰ? ਅਸੀਂ ਸੁਣਿਆ ਸੀਗਾ ਉਹਦੇ ਘੱਟੋ ਘੱਟ 6-7 ਗਾਣੇ ਸੁਣੇ ਨੇ। ਹਾਂ ਇਹ ਮੈਂ ਵੀ ਮਤਲਬ ਸੁਣਿਆ ਉਹ 'ਤੇ ਵੀ ਗਾਉਣੇ ਕਈ ਬਣਾਈ ਫਿਰਦਾ, ਪਰ ਮੈਂ ਸੁਣਿਆ ਇੱਕੋ ਹੈ। ਠੀਕ ਹੈ ਜੀ। ਹਾਂ ਇੱਕ ਛੋਟਾ ਜਿਹਾ ਹੋਰ ਵੀ ਸੁਣਿਆ, ਉਹ ਇੱਕੋ ਪੈ ਰਿਹਾ ਖਬਰ ਨਹੀਂ, ਤੁਸੀਂ ਵੀ ਸੁਣਿਆ ਹੋਣਾ। ਪਹਿਲਾਂ ਵੀ ਇੱਕ ਗਾਣਾ ਉਹਨਾਂ ਦਾ ਆਇਆ ਹੋਇਆ ਸੂਰਮਾ ਗਾਣਾ, ਬਹੁਤ ਚੱਲਿਆ ਹੋਇਆ ਗਾਣਾ ਉਹ ਵੀ। ਉਹ ਨਹੀਂ ਚੱਲਿਆ ਇੰਨਾ, ਅਸੀਂ ਸੁਣਿਆ ਸੀਗਾ ਕਹਿੰਦੇ ਸੂਰਮਾ ਬਹੁਤ ਚੱਲਿਆ, ਕਿਉਂਕਿ ਮਾਤਾ ਜੀ ਦਾ ਪਹਿਲਾਂ ਇੰਟਰਵਿਊ ਅਸੀਂ ਸੁਣਿਆ, ਉਹਦੇ ਵਿੱਚ ਕਹਿ ਰਿਹਾ ਇੱਕ ਪਹਿਲਾਂ ਵੀ ਗਾਣਾ ਚੱਲਿਆ ਸੂਰਮਾ। ਫਿਰ ਉਹ ਚੱਲਿਆ ਹੋਣਾ ਜਦ ਮੈਂ ਕੰਮ 'ਚ ਆਪਣੇ 'ਚ ਬਿਜੀ ਤਾ, ਜਦ ਮੈਂ ਨਹੀਂ ਸੁਣਿਆ ਉਹ। ਹਾਂ ਮੈਂ ਤਾਂ ਆਹੀ ਜਦ ਤੇ ਆਹ ਰੀਲ ਆਈ ਹੈ ਨਾ, ਆਇਆ ਨਾ ਗਾਉਣਾ, ਜਦ ਤੇ ਵੀ ਮੈਨੂੰ ਰਿਸ਼ਤੇਦਾਰਾਂ ਨੇ ਹੋਰ ਲੋਕਾਂ ਨੇ ਕਿਹਾ ਬੱਲੇ ਬੱਲੇ ਕਰਾਤੀ, ਮੁੰਡੇ ਨੇ ਬੱਲੇ ਬੱਲੇ ਕਰਾਤੀ। ਅੱਛਾ ਮੈਂ ਹਜੇ ਬਹੁਤ ਦੇਰ ਬਾਅਦ ਹਜੇ ਪਰਸੋਂ ਚੌਥੇ ਕੁ ਸੁਣਿਆ ਮੈਂ ਤਾਂ ਇਹ, ਲੋਕਾਂ ਦੀ ਫੋਨ ਆਈ ਜਾਂਦੀਆਂ ਬੱਲੇ ਬੱਲੇ ਕਰਾਤੀ, ਵਧਾਈਆਂ ਹੋ ਗਈਆਂ। ਹਜੇ ਸਮਝਾ ਮਹਾਂ ਮੈਂ ਰਸਤੇ 'ਚ ਆਵਾਂ, ਵਧਾਈਆਂ ਹੋ ਗਈਆਂ, ਮਹਾਂ ਕਾਹਦੀਆਂ ਹੋ ਗਈਆਂ, ਮੈਨੂੰ ਸਮਝ ਨਹੀਂ ਕੋਈ ਆਉਂਦੀ। ਕਹਿੰਦੇ ਗਾਉਣਾ ਗਾਤੇ, ਮਹਾਂ ਚੱਲ ਤਾਂ ਕਿਆ ਹੋ ਗਿਆ ਵੀ ਗਾਉਣਾ ਗਾਤੇ। ਐਂ ਦੱਸੋ ਕਿਸੇ ਕੰਪਨੀ ਨੇ, ਵੱਡੀ ਕੰਪਨੀ ਨੇ ਤੁਹਾਨੂੰ ਔਫਰ ਕੀਤੀ ਜਾਂ ਕੰਪਨੀ ਵਾਲੇ ਘਰ ਆਏ ਹੋਣ ਤੁਹਾਡੇ? ਆ ਲੈ ਮੈਨੂੰ ਕਹਿੰਦੇ ਵੀ, ਤੇ ਹੁਣ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਕਹਿੰਦੇ ਵੀ ਤੂੰ ਦੱਸ ਕਿਆ ਚਾਹੁੰਦਾ ਥੋੜ੍ਹੀ। ਅੱਛਾ ਮਹਾਂ ਮੈਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ, ਮੈਨੂੰ ਤਾਂ ਇੱਟਾਂ ਦਾ ਸੀਮਟ ਬਜਰੀ ਦਿੱਤਾ ਆਹ ਹੈ, ਆਹੀ ਕੁਝ ਜਾਣਦੇ ਹਾਂ, ਪਤਾ ਇਹ ਗੱਲਾਂ ਬਾਰੇ ਪਤਾ ਹੀ ਨਹੀਂ ਆਪਾਂ ਨੂੰ। ਹਾਂ ਵੀ ਮੈਂ ਭਾਈ ਉਸ ਨਾਲ ਗੱਲ ਕਰਿਓ। ਠੀਕ ਹੈ। ਅਤੇ ਫਿਰ ਉਹ ਮੁੰਡੇ ਆਪਾਂ ਨੂੰ ਭੇਜ ਦਿੱਤੇ ਮੈਂ ਰਾਜੂ ਕੋਲ। ਅੱਛਾ ਜੀ। ਉਹਦਾ ਫੋਨ ਵੀ ਕਾਕੇ ਦਾ, ਰਾਜੂ ਕੋਲ ਦੂਏ ਮੁੰਡੇ ਕੋਲ। ਠੀਕ ਹੈ ਜੀ। ਉਹ ਬਹੁਤੇ ਸੁਣ ਸੁਣ ਕੇ ਵੀ ਦੁਖੀ ਹੋ ਗਿਆ ਉਹ। ਠੀਕ ਹੈ। ਇੱਕ ਆਉਂਦਾ ਬੰਦ ਹੋ ਜਾਂਦਾ, ਦੂਆ ਫੇਰ ਫੋਨ ਆ ਜਾਂਦਾ, ਧੀਆ ਫੇਰ ਆ ਜਾਂਦਾ, ਇਸ ਤਰ੍ਹਾਂ। ਹੁਣ ਬਾਹਰ ਘੁੰਮਿਆ ਪਿਆ ਕਾਲਜਾਂ 'ਚ ਰਿਹਾ ਪਿਆ, ਮੁੰਡੇ ਜਾਣਦੇ ਆ ਬਹੁਤੇ, ਬੇਨਿਹਤ ਫੋਨ ਆਉਂਦੇ ਆ। 12:30 ਇੱਕ ਦਿਨ ਦੇਖਿਆ ਮੈਂ, 12:30 ਫੋਨ ਆਇਆ ਵਾ। ਅੱਛਾ ਜੀ। 12:30 ਵਜੇ? 12:30 ਰਾਤ ਦੇ 12:30। ਤਾਂ ਫਿਰ ਉਹ ਸੋਣਾ ਵੀ ਕਦੇ ਸਹੂਗਾ, ਬਿਲਕੁਲ ਜੀ, ਟਾਈਮ ਤਾਂ ਕੱਢਣਾ ਪਊਗਾ ਨਾ। ਉਹ ਫਿਰ ਮੁੰਡਾ ਦੂਆ ਗੱਲ ਕਰਦਾ ਫੋਨ 'ਤੇ, ਇਹ ਉਹਨੂੰ ਪੜਾ ਕੇ ਤਾਂ ਮਾੜਾ ਜਿਹਾ ਸਾਊਂਡ ਸੂਣ ਲੱਗਿਆ, ਨਹੀਂ ਤਾਂ ਉਹ ਪਹਿਲਾਂ ਦੁਖੀ ਜਿਹਾ ਹੋ ਗਿਆ ਸਮਾਂ। ਅੱਛਾ ਜੀ। ਕਹਿੰਦਾ ਮੈਂ ਤਾਂ ਨੌਕਰੀ ਕਰ ਲੈਣਾ ਛੱਡ ਕੇ ਇਹਨੂੰ। ਅੱਛਾ ਨੌਕਰੀ ਕਰ ਆ, ਉੱਥੇ ਵੀ ਨਕਸ਼ੇ ਪਰ ਲੱਗ ਜਾ ਰੱਖਦਾ। ਠੀਕ ਹੈ ਚਲੋ, ਕਿਉਂ ਬੌਂਦਲ ਗਿਆ ਬਹੁਤਾ, ਨਹੀਂ ਤਾਂ ਜੋ ਕੋਲ ਸੌਂਦਾ ਨਹੀਂ ਨਾ ਬੰਦਾ, ਬਿਲਕੁਲ ਜੋ ਕੋਲ ਸੈੱਟ ਨਹੀਂ ਰਹਿੰਦਾ ਹੈ। ਵੈਸੇ ਊਂ ਖੁਸ਼ੀ ਹੈ ਬਹੁਤ, ਉਹ ਜਲਦੀ ਉਹ ਨਹੀਂ ਹੁੰਦਾ। ਉਰੇ ਇੰਨੇ ਇੰਨੇ ਨਿਆਣੇ ਇਕੱਠੇ ਹੋ ਜਾਂਦੇ ਨਾ ਆਪਾਂ, ਹਾਂਜੀ ਫੋਟੋ ਕਰਾਉਣ, ਮੇਰੇ ਨਾਲ ਕਰਾ, ਤੂੰ ਵੀ ਕਰਾ ਲੈ, ਤੂੰ ਵੀ ਨਹੀਂ ਅੱਕ ਜਾਂਦਾ ਬੰਦਾ, ਹਾਂਜੀ ਐਂ ਅੱਕ ਤਾਂ ਨਹੀਂ ਸਮਕਾ, ਬਸ ਹੱਸੀ ਜਾਂਦਾ। ਅੱਛਾ। ਹਾਂ ਜਦੋਂ ਲੋਕ ਕਾਕੇ ਨਾਲ ਫੋਟੋਆਂ ਕਰਵਾਉਂਦੇ ਨੇ, ਉਹ ਕਰਵਾਉਂਦੇ ਰਹਿੰਦੇ ਨੇ, ਅੱਕਦੇ ਨਹੀਂ ਨਾ, ਅੱਕਦਾ ਨਹੀਂ ਹੈਗਾ। ਉਹਰਾ ਵਾਂਗ ਨਹੀਂ ਕਿ ਭੱਜ ਜਾਂਦਾ ਵੀ ਮੈਂ ਨਹੀਂ ਕਰਾਉਣਾ, ਮੇਰੇ ਕੋਲ ਟਾਈਮ ਨਹੀਂ, ਇੱਦਾਂ ਤਾਂ ਨਹੀਂ ਕਹਿੰਦਾ। ਨਾ ਜਾ ਕਿਤੇ ਥੱਕ ਜਾਂਦਾ ਯਾਰ, ਫੇਰ ਕਹਿੰਦਾ ਵੀ ਤੁਸੀਂ ਯਾਰ ਰਹਿਣ ਦਿਓ, ਮੈਂ ਹੁਣ ਆਰਾਮ ਕਰਨ ਦਿਓ ਮੁੰਡਾ। ਅੱਛਾ ਜੀ। ਕਿਉਂ ਫਿਰ ਉਹ ਦੁਨੀਆ ਹਟਦੀ ਨਹੀਂ ਹੈ? ਬਿਲਕੁਲ ਜੀ। ਜਦ ਬਹੁਤ ਹੀ ਵੀ ਦੁਖੀ ਹੋ ਜਾ ਕਰ ਲੈਂਦੇ ਨਾ, ਫਿਰ ਉਹ ਕਹਿੰਦਾ। ਠੀਕ ਹੈ ਜੀ। ਹਾਂ ਵੀ ਮੈਂ ਆਹ ਉਹਨਾਂ ਨੂੰ ਵੀ ਕਹਿੰਦਾ ਵੀ ਮੈਂ ਇੱਕ ਦਿਨ ਥੋੜ੍ਹਾ ਨਾਲ ਨਾ ਪੱਕਾ ਰੱਖ ਲੂੰਗਾ ਮਹੀਨੇ 'ਚੋਂ, ਵੀ ਹੁਣ ਮੈਨੂੰ ਆਰਾਮ ਕਰਨ ਦਿਓ ਮੁੰਡਾ। ਠੀਕ ਹੈ ਜੀ। ਸੱਜ ਰਹੀ ਹੁਣ ਮੱਝ ਦਾ ਘੱਟੇ ਸੱਜ ਰਹੀ ਨਹੀਂ ਤਾਂ ਉਰੇ ਬਸ ਕਾਕਾ ਕਾਕਾ ਕਾਕਾ, ਸਾਨੂੰ ਵੀ ਨਹੀਂ ਘੱਟ ਪੁੱਛਦੇ ਆ, ਕੋਠੇ ਵਿਚਾਕੜ ਦੇ ਵੀ ਉੱਪਰ ਬੈਠਾ ਹੋਊਗਾ। ਚਲੋ ਠੀਕ ਹੈ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਲਈ। ਅਤੇ ਇਹ ਸੀਗੇ ਕਾਕਾ ਜੀ ਦੇ ਪਿਤਾ ਜੀ, ਬਹੁਤ ਜ਼ਿਆਦਾ ਖੁਲਾਸੇ ਕੀਤੇ ਨੇ, ਕੋਈ ਕਹਿੰਦਾ ਕਾਕਾ ਨਸ਼ੇ ਕਰਦਾ, ਕੋਈ ਆਟੋ ਡਰਾਈਵਰ ਆ, ਪਰ ਅੱਜ ਸਭ ਕੁਝ ਕਲੀਅਰ ਹੋ ਚੁੱਕਿਆ। ਤੁਹਾਨੂੰ ਕਿੱਦਾਂ ਲੱਗਿਆ ਇਹਨਾਂ ਦਾ ਇੰਟਰਵਿਊ, ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਅਤੇ ਜ਼ਰੂਰ ਅੱਗੇ ਸ਼ੇਅਰ ਕਰੋ ਤਾਂ ਕਿ ਲੋਕ ਜਾਗਰੂਕ ਹੋ ਸਕਣ, ਕਾਕਾ ਆਟੋ ਡਰਾਈਵਰ ਨਹੀਂ, ਕਾਕਾ ਨਸ਼ੇ ਨਹੀਂ ਕਰਦਾ, ਕਾਕਾ ਦੀ ਨਿੱਜੀ ਜ਼ਿੰਦਗੀ ਕਿੱਦਾਂ ਦੀ ਆ, ਕਾਕਾ ਦਾ ਸੁਭਾਅ ਕਿੱਦਾਂ ਦਾ। ਠੀਕ ਹੈ ਜੀ।